सब तो मृदा पे सारे पे राम नवमी दिया बहुत बहुत गुरु बारका जी कि परमात्मा सारे उत्ते कृपा करे सारे परिवार को खुशियां बख्शे। पर दूजी गल है कि कल साड़ी पार्टी की कोर कमेटी जो काफ़ी और सुनती रात को सरदार सुखबीर सिंह जी पालक साहब की अगवाई के वर्चुअल मीटिंग भी की थी। सारे पंजाब के जी प्रोक्योरमेंट की बहुत वही समस्या चल रही है वो सारी असी फीडबैक भी पंजाब के सारे हिस्सों तो रही थी। कणक की जी फसल है बड़ी साफ सुथरी फसल है क्योंकि झोने पेड़े दूसरी है कि लिफ्टिंग की बहुत वही दिक्कत है और तीजी जी है जिथे बिक चुकी है जिन उ पेमेंट की उस तो भी वही दिक्कत हूँ। प्रोक्योरमेंट के तीन ही स्टैप होंगे ने और तिना के उत्ते मैं कह सकता कि कैप्टन अमरिंदर सिंह होर की जी गवर्नमेंट है इहदा कोई ज़्यादा दिक्कत नहीं होंगी क्योंकि गवर्नमेंट ऑफ इंडिया इहदा रेट फिक्स कर देती है। स्टेटा ने सिर्फ कोआर्डीनेट करना होंगे कि तुम्हें कितनी सप्लाई चाहिए है इस करके जिते तुहानू कोई टेंडरिंग ना करनी पवे कोई वक्रा होर काम ना करना पवे उत्ते गवर्नमेंट नूं परचेज करनी सब तो सौखी होंगी। गवर्नमेंट ऑफ इंडिया के रेट फिक्स होंगे तुम सिर्फ कोआर्डीनेशन करके कि सानूं इन्नी इन्नी सप्लाई चाहिए है तो चार चार महीने पहले जोड़े है वो सप्लाई साढ़े पहुँच जाती सी कभी भी बारदल की इस तरह दिक्कत नहीं आती। पर इस बारी जान बुझ के स्कारसिटी क्रिएट की गई और मैं कह सकता कि भारत भूषण आशु जिहड़ा मिनिस्टर है वो सीधे तौर पर इस क्रिमिनल जिहड़ी कॉन्सपिरेसी है ये वास्ते जिम्मेवार। लास्ट मूमेंट तक स्कारसिटी क्रिएट की गई घाट क्रिएट की गई ता जो लोकल परचेज जी पीपीई बैग की है प्लास्टिक के बैग जोड़े हैं ये की जा सके क्योंकि रूटीन तुम नहीं परचेज कर सकते जो पता थोड़ा जूस पैक अवेलेबल है वो तुम्हें रेट तुम चेंज नहीं कर सकते तो तुम हालात यहोजे पैदा कर दते कि ठीक तक वह ऑर्डर का टाइम भी प्लेस करो तो फिर कहो जी हूँ होर कोई चारा नहीं तो हूँ सारी लोकल मार्केट के प्लास्टिक के बैग खरीदने पैने हैं क्योंकि वो कमीशन मिलती है वही करप्शन होंगी है तुम जानते ही हो कि जड़िया लोकल लैवल के उत्ते एमरजेंसी परचेजिज होंगे ने उहदे विच किड्डे किड्डे वड्डे जिहड़े आ उह कपड़े जिहड़े आ उह कीते जांदे इस करके एक गवर्नमेंट की सैल्फ क्रिएटेड समस्या है। और मैं मन करदा कि इहदी हाई लैवल की जुडिशियल जांच होनी चाहिए है और उस तो पहला जिहड़े मंत्री ने आशु जी उन्हों हटाना चाहिए इमीजिएटली उन्हों हटा के क्योंकि किसान ने एड्डी वड्डी मेहनत की है और अच्छ मेहनत करके किसान पहला गवर्नमेंट ऑफ इंडिया के खिलाफ बेचारा महीनाबंदी उत्ते राजधानी के बॉर्डर से बैठा हूँ अपनी मेहनत करके फसल लैके उत्तर तो मौसम देखो किन्ने खराब है अच्छ साढ़े सारे मेरे साथी जिला प्रधान शहरी भी बैठे हैं देहाती भी बैठे हैं सर्कलों के सारे मेरे प्रधान सभा बैठे हैं अज भी सवेर के सारिया मंडिया के आए अमरिंदर सिंह खेड़ा साढ़े अकाली मंडी के अपनी बेनती आड़त है अज भी सवेरे सारिया मंडिया के जाके आया तो कि तरसयोग हालत है कि तरपाला भी जड़िया उ नहीं है शैड तो सोच रहे की है तरपाला भी ना हो दसो नुकसान जोड़ा एड्डा वाला हो रहा उसकी भरपाई जी है वह कौन करूँगा। एक तो मैं आशु जी को कहना इमीजिएटली अस्तीफा दे देना चाहिए नहीं तो उन्होंने हटा देना चाहिए और ये जान बुझ के प्रॉब्लम क्रिएट की गई इसकी हाई लैवल की जुडिशियल जांच होनी चाहिए है ता जो सारे तत्व जोड़े है लोगों के सामने आ सकन और सारी करप्शन जी है यू एक्सपोज किया जा सके। दूजी वड्डी समस्या है कि इन्होंने सिस्टम इंट्रोड्यूस कर दिया कि पोर्टल के उत्ते तुम जो अपलोड करना पड़ेगा ना तो साढ़े जिमीदार जोड़ा मानसिक तौर पर या टैक्नीकल तौर पर उन्हें प्रिपेयर है कि बेचारा कर सके ना ही साडा आड़ती अपर फेल्ड है और ना ही उन्होंने कोई ट्रेनिंग या किसी तरह की कोई पहला दी गई कि उन्होंने की रिक्वायरमेंट्स है किमें अपना किमें उस स्टाफ को एजुकेट करना क्योंकि उन्होंने को बड़े बड़े पुराने तजर्बेकार मुलीम काम करते हैं
जिन्हां नूं जगती काम करते बाहर आ पर वो बेचारे पुराने समय से पढ़े हुए उन्हां नूं जिहड़ी मॉडर्न टेक्नोलॉजी है उहदी क्या अवेयरनेस नहीं है। और दूजी गल है कि सारिया मंडियां दे विच पिंडां दे विच नैट की भी जिहड़ी है इक्को जी सहूलत नहीं है। रोपड़ दे विच होर आ तुसीं आ अग्याणी वाले साडे वर्मा जी बैठे आ इन्हां दे मैं जाके आया उत्थे ये कहते जी असीं सारा सारा रात बैठे रहने साइट खुलती नहीं तो एक भी एंट्री जी होती नहीं तो जिम्स जी वेच चुके कि 9 करोड़ की तख्तगढ़ मंडी की बैलेंस पेमेंट हाँ कल तख्तगढ़ मंडी की कहते भी 9 करोड़ की जी कली बैलेंस पेमेंट है कभी तख्तगढ़ मंडी की रही है 1 करोड़ की सिर्फ हुई। रीजन की है कि सारी सारी रात बेचारे बैठे रहते हैं आप की भी किसान भी तो कितने घंटा को साइट खुलती है क्योंकि यहोजे टाइम के उत्ते इस तरह का सिस्टम इंस्टॉल कर लेना जो सर्वर काम नहीं कर रहा तो वो परेशानी जी है वो थले जी है किसान फेस कर एक कल एक था नहीं सारे पंजाब की समस्या हर जिले की सेम समस्या कि कित भी बारदाना की सप्लाई प्रॉपर नहीं है और कित भी पोर्टल जो प्रॉपर तरीके काम नहीं कर रहा इस करके जो पोर्टल नहीं काम कर रहा अपलोड नहीं हो रहा तो वो पेमेंट जी है किसान जी नहीं मिलती उत्ते फर्क इतने पै रहा क्योंकि साडे लोगों के नाम के स्पेलिंग वेले बहुते सचेत नहीं होंगे जो बैंक च खाता खोलता वो शिंगारा सिंह लिख दिता उत्ते बैंक मैनेजर अपने हिसाब न एस एच ए एन जी ए आर एन पा दिता कोई आई नाल पा दिता दूजे पासे जिहड़ा हैगा आधार कार्ड उत्ते कोई स्पेलिंग दे के एक देखण दा फर्क है हुण खाते दे विच होर है आधार कार्ड दे उत्ते होर है जदों अपलोड करन लगदा तो उस स्पैलिंग का कितने एक स्पैलिंग का फर्क पै जाता वो बेचारे की एंट्री जी रद्द हो जाती फिर मैसेज आता 3-4 दिन बाद कि दोबारा सारी एंट्री तक दोबारा करनी इस करके तुम किसानी के नाल डील करते हो तो तुम प्रैक्टिकल दिक्कत ग्राउंड रियलिटी जी है उत्ते दिल्ली के एयर कंडीशन कमर के बैठ के ज चंडीगढ़ के एयर कंडीशन कमर के बैठ के तुम लागू करी जाते हो कहते ग्राउंड के उत्ते प्रैक्टिकली कि मैन पावर ट्रेंड है उदा किसी कोई अंदाजा नहीं और इन सारिया चीज़ों की जी है वो सजा जो थले है वो किसान भुगत रहा वो आर्थिक भुगत रहा हूँ दूजी गल है पहली बेईमानी सी जून बैंक के उत्ते फिर उस तो बाद सैकेंड हैंड बारदाना परचेज करना उत्थे भी जान बुझ के इन्होंने डडे की आशु साहब ने हरियाणे ने 10 दिन पहला टेंडर लाता इन्होंने बाद चलाया जिन्ना कोई सैकेंड हैंड बारदाना असी हरियाणा ने खरीद रहा पंजाब तो फिर नहीं बचा फिर दोबारा उत्थे असीं लोकल परचेज करांगे जी असीं पीपी पैक देव मैं इन्हों पुछना चाहना कि हाले 4 साल चिन्हों रद्द नहीं हो तुसी किसानी ते माड़ा मोटा तो तरस करो हुण जिहड़ा रेट कह रहे आड़तियां नूं कि तुहानूं असीं बारदाने का देंगे उहदे ते उहदा घर नहीं पूरा होगा 41 रुपए 90 पैसे रेट कह वो बारा नहीं खाता क्योंकि बारदाना ऑलरेडी हरियाणा गवर्नमेंट खरीद के लैके तो उस रेट के उत्ते बारदाना मिलता नहीं और 131 करोड़ अगे पिछली बारी आड़ती हद तक बकाया बारदाना पिछले पैसे दते नहीं उन्होंने वादा किर करी जाते हैं लेकिन हूँ भी क्या वादा हाले भी उन्होंने नहीं दते तो जिन्हें 131 करोड़ पहले पेंडिंग है तुम ये दसो कि हूँ जोड़ा है वो की करे इस करके जी है मैं हम बारिश आ गई तो नवी समस्या शुरू हो गई बहुत सारी कणक जी है खराब हो गई ये डैमेज वास्ते जोड़ा है कि प्रबंध कि कसूर है जी है ये कणक मंडी से पई जी है हमने साढ़े दमिंदर साहब इतने मंडी के बैठे हाड़ तो भी कम करते हैं गोभी साहब ने दिखा रहे थे कि साड़ी अपनी रोपड़ की मेन मंडी है अब इतने कोई शैड भी है उत्थे भी जी कणक बाहर जी बिना तरपालों तो पी तो बारिश तो बाद जी है यदा नुकसान का भरपाई कौन करेगा ये भी मैं सरकार जी है ये गल पुछना चाहना परखाड़ी मंडी है रविंदर सिंह हमने मैं दस रहे थे कि हाले तक एक भी पेमेंट नहीं हुई 12 तरीक तो परचेज शुरू हुई है अज 21 तरीक हो गई है किसी एक की भी पेमेंट हाले परखाड़ी मंडी की नहीं पी और 50,000 बैग उत्थे खरीदया पाया 14,000 की कल लिफ्टिंग हुई है तो जी है उत्थे थां उत्थे किते भी हुण मंडी दे विच होर कणक वास्ते नहीं है लोगों को कही जाते कि ट्राली अपने घर खड़ी रखो
ਵੀ ਜਦੋਂ ਕਿਤੇ ਇੱਥੇ ਥਾਂ ਹੋਏਗੀ ਉਦੋਂ ਤੁਹਾਨੂੰ ਕਹਾਂਗੇ ਅਤੇ ਉਦੋਂ ਟਰਾਲੀ ਲੈ ਕੇ ਆਇਓ ਇੱਥੇ ਕਿਤੇ ਬਗੇ ਖਿਲਾਰ ਦਿੱਤੀ ਕਿ ਭੇਜਣਾ ਜਾਏ ਇਹ ਸਥਿਤੀ ਇਸ ਵੇਲੇ ਮੰਡੀਆਂ ਦੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ ਇਸ ਕਰਕੇ ਮੈਂ ਕਹਿੰਦਾ ਕਿ ਸਰਕਾਰ ਨੂੰ ਜਾਗਣਾ ਚਾਹੀਦਾ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਮਨਿਸਟਰ ਨੂੰ ਤੁਰੰਤ ਜਿਹੜਾ ਇਸ ਜਿਹੜਾ ਆਪਣੇ ਅਹੁਦੇ ਤੋਂ ਹਟਾਇਆ ਜਾਣਾ ਚਾਹੀਦਾ ਔਰ ਕਿਸਾਨੀ ਦੀ ਜਿਹੜੀ ਸਾਰ ਹੈ ਉਹ ਲਈ ਜਾਣੀ ਚਾਹੀਦੀ ਇੱਕ ਅਸੀਂ ਪ੍ਰੋਗਰਾਮ ਵੀ ਦਿੱਤਾ 24 ਤਰੀਕ ਨੂੰ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡਾ ਇੱਕ ਜਿਹੜਾ ਡੈਪੂਟੇਸ਼ਨ ਜ਼ਿਲ੍ਹਾ ਜਥੇਦਾਰ ਦੀ ਅਗਵਾਈ ਦੇ ਵਿੱਚ ਸਾਡੇ ਲੋਕਲ ਐੱਮ ਐੱਲ ਏ ਐਕਸ ਐੱਮ ਐੱਲ ਏ ਹਲਕਾ ਇੰਚਾਰਜ ਨਾਲ ਹੋਣਗੇ ਸੀਨੀਅਰ ਬੰਦੇ ਜਿਹੜੇ ਜ਼ਿਲ੍ਹੇ ਦੇ ਜਿਹੜੇ ਸੀਮਤ ਬੰਦੇ ਉਹ ਜਾ ਕੇ ਡਿਪਟੀ ਕਮਿਸ਼ਨਰ ਨੂੰ ਵੀ ਜਿਹੜੇ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਮੋਰੈਂਡਮ ਦੇ ਕੇ ਅਤੇ ਸਰਕਾਰ ਦੇ ਮੁੱਖ ਮੰਤਰੀ ਦੇ ਨਾਮ ਆਪਣਾ ਸੁਨੇਹਾ ਦੇਣਗੇ 24 ਤਰੀਕ ਦਾ ਸਾਰੇ ਹੀ ਅਸੀਂ ਪੰਜਾਬ ਦਾ ਸਾਰੇ ਜ਼ਿਲ੍ਹਿਆਂ ਦਾ ਰੱਖਿਆ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਸਾਰੇ ਪਾਸੇ ਔਰ ਮੈਂ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹਨੂੰ ਜਾਗਣਾ ਚਾਹੀਦਾ ਕਿਸਾਨੀ ਦੀ ਮਦਦ ਕਰਨੀ ਚਾਹੀਦੀ ਹੈ ਇਹ ਸਬਕ ਸਿਖਾਉਣ ਵਾਲੇ ਪਾਸੇ ਜਿਹੜੇ ਕਿਸਾਨੀ ਨੂੰ ਤੁਰਿਆ ਦਿੱਲੀ ਦੀ ਸਰਕਾਰ ਅਤੇ ਪੰਜਾਬ ਦੀ ਦੋਨੇ ਗੱਲ ਇਸ ਗੱਲ ਤੋਂ ਇਹਨਾਂ ਨੂੰ ਬਾਜ ਕੀਮਾ ਸਾਹਿਬ ਨੋ ਡਾਊਟ ਤੁਸੀਂ ਜ਼ਮੀਨੀ ਹਕੀਕਤ ਜਿਹੜੀ ਹੈਗੀ ਆ ਪੇਸ਼ ਕੀਤੀ ਆ ਮੰਡੀਆਂ ਦੇ ਵਿੱਚ ਹਾਲਾਤ ਬਿਲਕੁਲ ਇਹੀ ਬਣੇ ਹੋਏ ਨੇ ਬਾਕੀ ਰੂਪਨਗਰ ਜਿਹੜੇ ਹੈਗੇ ਆ ਲੋਕ ਸੰਪਰਕ ਵਿਭਾਗ ਕਿਸਾਨਾਂ ਦੀਆਂ ਫੋਟੋਆਂ ਖਿੱਚ ਕੇ ਪਾ ਰਹੇ ਆ ਜਾਂ ਪ੍ਰੈਸ ਨੋਟ ਜਾਰੀ ਕੀਤੀ ਜਾ ਰਹੀ ਬਹੁਤ ਵਧੀਆ ਪ੍ਰਬੰਧ ਆ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ ਆ ਪੂਰੀ ਤਰ੍ਹਾਂ ਪ੍ਰਬੰਧ ਠੀਕ ਆ ਜੀ ਦੇਖੋ ਗੱਲ ਇਹ ਹੈ ਕਿ ਇਹ ਹੁਣ ਸੁਭਾਅ ਬਣ ਗਿਆ ਇਹ ਤਾਂ ਇੱਥੇ ਦੀ ਬੋਰੀਆਂ ਵੀ ਪਾ ਰਹੇ ਦਿੱਲੀ 'ਚ ਕਿਸੇ ਨੂੰ ਸਾਹ ਨਹੀਂ ਮਿਲਦਾ ਪਿਆ ਆਕਸੀਜਨ ਨਹੀਂ ਮਿਲਦੀ ਪਈ ਅਤੇ ਕੇਜਰੀਵਾਲ ਦੇਖੋ ਕਿੰਨੀ ਸੋਹਣੀ ਫੋਟੋ ਰੋਜ਼ ਪਾਉਂਦਾ ਇਹ ਤਾਂ ਲੋਕਾਂ ਦੇ ਪੈਸੇ ਦੀ ਫੋਟੋ ਪੈਂਦੀ ਵੀ ਅੱਜ ਵੀ ਮੁੱਖ ਮੰਤਰੀ ਸਾਹਿਬ ਸਾਡਾ 'ਚ ਵੀ ਬੜੀ ਵਧੀਆ ਛੱਪੀ ਆ ਕਿ ਪ੍ਰਕੋਰਮੈਂਟ ਵਾਸਤੇ ਸਾਰੇ ਪ੍ਰਬੰਧ ਕਰ ਦਿੱਤੇ ਗਏ ਇਹ ਦੋਹਰੀ ਵਾਰ ਸਾਨੂੰ ਮਾਰ ਲਿਆ ਸਾਡਾ ਹੀ ਪੈਸਾ ਸਾਡੀਆਂ ਹੀ ਜੁੱਤੀਆਂ ਸਾਡੇ ਹੀ ਸਿਰ ਇੱਕ ਤਾਂ ਇੱਥੇ ਬੰਦਾ ਵੈਸੇ ਮੰਡੀ 'ਚ ਬੈਠਾ ਦੁਖੀ ਆ ਇੱਕ ਜਦੋਂ ਅਖਬਾਰ ਖੋਲ੍ਹਦਾ ਅਤੇ ਮੁੱਖ ਮੰਤਰੀ ਸਾਹਿਬ ਦੇ ਦਰਸ਼ਨ ਕਰਦਾ ਅਤੇ ਨਾਲ ਲਿਖਿਆ ਹੁੰਦਾ ਜੀ ਸਾਰੇ ਪ੍ਰਬੰਧ ਮੁਕੰਮਲ ਅਤੇ ਵਿਚਾਰਾ ਆਪਣੀ ਢੱਲੀ ਵਾਲੀ ਝਾਤੀ ਮਾਰਦਾ ਉਹਦੀ ਅੱਖਾਂ 'ਚੋਂ ਉੱਥੋਂ ਨਿਕਲੋਗੇ ਇਸ ਕਰਕੇ ਤਾਂ ਸਾਡੇ ਹੀ ਪੈਸੇ ਦਾ ਮਿਸਯੂਜ ਕਰ ਰਹੇ ਘੱਟੋ ਘੱਟ ਜੇ ਸਰਕਾਰੀ ਕੋਈ ਕਿਸੇ ਨੇ ਐਡ ਦੇਣੀ ਹੈ ਤਾਂ ਸੱਚ ਤਾਂ ਹੋਵੇ ਜੇ ਪਬਲਿਕ ਦਾ ਪੈਸਾ ਖਰਚਣਾ ਹੈ ਤਾਂ ਸੱਚੀ ਗੱਲ 'ਤੇ ਖਰਚੋ ਝੂਠ ਨੂੰ ਜਿਹੜਾ ਲੋਕਾਂ ਦੀ ਮੁਸ਼ਕਲ ਹੈ ਉਹਨੂੰ ਤੁਸੀਂ ਦਬਾਉਣ ਵਾਸਤੇ ਉਹਨਾਂ ਦਾ ਹੀ ਪੈਸਾ ਲੋਕਾਂ 'ਤੇ ਲਾਓ ਇਹ ਬਿਲਕੁਲ ਅਲੱਗ ਹੈ ਥੈਂਕ ਯੂ ਜੀ ਦੇਖੋ ਗੱਲ ਇਹ ਹੁਣ ਤਾਂ ਸਾਰੇ ਪਾਸੇ ਹੀ ਜਿਹੜੀ ਹੈ ਬੜੀ ਕਣਕ ਦੀ ਕਦੀ ਵੀ ਤੁਸੀਂ ਤਾਂ ਸਾਰੇ ਐਕਸਪੀਰੀਅੰਸ ਪੱਤਰਕਾਰ ਹੋ ਕਦੀ ਵੀ ਕਣਕ ਦੀ ਪਰਚੇਜ 'ਚ ਨਹੀਂ ਡੋਲਾ ਪੈਂਦਾ ਕਿੰਨੇ ਸਾਲਾਂ ਤੋਂ ਤੁਸੀਂ ਕਵਰ ਕਰਦੇ ਆ ਰਹੇ ਹੋ ਝੋਨੇ ਵੇਲੇ ਦਿੱਕਤਾਂ ਹੋਈਆਂ ਕਦੀ ਸਪੈਸੀਫਿਕੇਸ਼ਨਾਂ ਚੇਂਜ ਕਰਾਉਣੀਆਂ ਪੈਂਦੀਆਂ ਕਦੀ ਮਾਇਸਚਰ ਦਾ ਰੌਲਾ ਪੈ ਗਿਆ ਕਦੀ ਹੋਰ ਰੌਲਾ ਪੈ ਗਿਆ ਕਦੀ ਕੁਆਲਿਟੀ ਦਾ ਕਦੀ ਡਿਸਕਲਰੇਸ਼ਨ ਦਾ ਉਹਦੇ 'ਚ ਕਈ ਤਰ੍ਹਾਂ ਦੀ ਜਿਨਸ ਦਾ ਫਰਕ ਹੈ ਸਵਾਏ ਸਟੋਨ ਤੋਂ ਆਹ ਤਾਂ ਕਰਪਸ਼ਨ ਦਾ ਇਸ਼ੂ ਬਣ ਗਿਆ ਕਿਉਂਕਿ ਜਿਹੜੀ ਮੈਂ ਤੁਹਾਨੂੰ ਐਕਸਪਲੇਨ ਕੀਤੀ ਹੈ ਵੀ ਇਹ ਸ਼ੋਰਟੇਜ ਦੱਸੋ ਬੱਚੇ ਨੂੰ ਪਤਾ ਹੁੰਦਾ ਪੰਜਾਬ 'ਚ ਕਿ ਇੰਨੀ ਤਰੀਕ ਨੂੰ ਕਣਕ ਆਉਣੀ ਤੁਸੀਂ ਤਰੀਕਾਂ ਪੱਕੀਆਂ ਫਿਕਸ ਨੇ ਤੁਹਾਡੀਆਂ ਕਿ ਇੰਨੀ ਤਰੀਕ ਨੂੰ ਤੁਸੀਂ ਪਰਚੇਜ਼ਿੰਗ ਸ਼ੁਰੂ ਕਰਨੀ ਅਤੇ ਟੈਂਡਰ ਪ੍ਰੋਸੈਸ ਕਿਉਂ ਨਹੀਂ ਟੈਂਸ਼ਨ ਜਾਂ ਤਾਂ ਨਾ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਕਣਕ ਖਰੀਦਣ ਲੱਗੇ ਸੀ ਵੀ ਸਾਨੂੰ ਪਤਾ ਨਹੀਂ ਸੀ ਵੀ ਇੰਨੀ ਕਣਕ ਆ ਜਾਣੀ ਹੈ ਤੁਹਾਨੂੰ ਇਹ ਪਤਾ ਵੀ ਰਕਬਾ ਕਣਕ ਦਾ ਕਿੰਨਾ ਬੀਜਿਆ ਤੁਹਾਨੂੰ ਇਹ ਪਤਾ ਝਾੜ ਕਿੰਨਾ ਸਾਡੇ ਤਾਂ ਝਾੜ ਐਨ ਕੀ ਘਟਿਆ ਐਤਕੀ ਕਾਫ਼ੀ ਝਾੜ ਘਟਿਆ ਜੇ ਪੂਰਾ ਝਾੜ ਹੁੰਦਾ ਤਾਂ ਹੋਰ ਸਮੱਸਿਆ ਵੱਡੀ ਸੀ ਇਹ ਤਾਂ ਮਹਿਕਮਿਆਂ ਦੇ ਸਿਸਟਮ ਬਣੇ ਹੋਏ ਆ ਕਿ ਇਸ ਮਹੀਨੇ 'ਚ ਆਪਣੀ ਪਰਚੇਜ਼ਿੰਗ ਹੋ ਜਾਣੀ ਚਾਹੀਦੀ ਹੈ ਇੰਨੀਆਂ ਇਕੱਠਾ ਆਪਣਾ ਇਹ ਹੋ ਜਾਣਾ ਚਾਹੀਦਾ ਇਹਦੇ 'ਚ ਕੋਈ ਨਵਾਂ ਮੈਥਮੈਟਿਕਸ ਤਾਂ ਹੈ ਨਹੀਂ ਉਹੀ ਕੰਮ ਹੈ ਵਾਰ ਵਾਰ ਕਰਨਾ ਸੇਮ ਕੰਮ ਹੈ ਮੰਡੀ ਦੇ ਵਿੱਚ ਕਣਕ ਤਰ ਹੁੰਦੀ ਰਹੀ ਸਰਕਾਰੀ ਖਰੀਦੀ ਹੋਈ ਉਹਦਾ ਜ਼ਿੰਮੇਵਾਰ ਕੌਣ ਆ ਉਹਦੀ ਨਮੀ ਕੌਣ ਤੈਅ ਕਰੂਗਾ ਜੀ ਸਰਕਾਰ ਨਹੀਂ ਜ਼ਿੰਮੇਵਾਰ ਤਾਂ ਸਿੱਧੀ ਗੌਰਮੈਂਟ ਹੈ ਇਹ ਧੰਨਵਾਦ ਹੈ ਤਾਂ ਹੀ ਮੈਂ ਤਾਂ ਆਪ ਗੱਲ ਰੇਜ਼ ਕੀਤੀ ਹੈ ਵੀ ਉਹ ਤਾਂ ਮੰਡੀ ਲੈ ਕੇ ਸੁੱਕੀ ਕਣਕ ਆਇਆ ਸੀ ਤੁਸੀਂ ਹੁਣ ਮੰਡੀ ਦੇ ਵਿੱਚ ਖੜੀ ਕਰੀ ਭਿਓ ਦਿੱਤੀ ਅਤੇ ਇਹ ਕ੍ਰਿਮੀਨਲ ਨੈਗਲੀਜੈਂਸ ਹੈ ਜ਼ਿੰਮੇਵਾਰ ਕੌਣ ਜ਼ਿੰਮੇਵਾਰ ਤਾਂ ਸਰਕਾਰੀ ਹੈ ਇਹ ਤਾਂ ਵੈਸੇ ਵੀ ਸਪੈਸੀਫਿਕੇਸ਼ਨਾਂ ਚੇਂਜ ਕਰਨ ਨੂੰ ਫਿਰਦੇ ਸੀ ਜਿਹੜਾ ਸਰਵਿਸ ਕਾਉਣ ਵਾਲੀ ਗੱਲ ਹੈ ਨਾ ਜਿਹੜੀ ਕੀਤੀ ਹੈ ਜਗਵੰਤਾ ਸਾਹਿਬ ਨੇ ਇਹ ਤਾਂ ਐਲ ਕੀ ਸਪੈਸੀਫਿਕੇਸ਼ਨਾਂ ਵੀ ਹੋਰ ਇਹਦੇ ਟਾਈਟ ਕਰਨ ਨੂੰ ਫਿਰਦੇ ਸੀਗੇ
ਹਲੇ ਉਹ ਵੀ ਐਤਕੀ ਨਹੀਂ ਤਾਂ ਅਗਲੀ ਵਾਰੀ ਇਹਨਾਂ ਨੇ ਉਹ ਵੀ ਚੱਲ ਚੁਆਈ ਜਾਣਾ ਉਹ ਤਾਂ ਰੌਲਾ ਪਿਆ ਐਤਕੀ ਅਤੇ ਥੋੜ੍ਹਾ ਜਿਹਾ ਐਜੂਕੇਸ਼ਨ ਚੱਲਦਾ ਕਰਕੇ ਵਿੱਚੋਂ ਰੁਕੇ ਆ ਨਹੀਂ ਤਾਂ ਇਹ ਤਾਂ ਆਲਰੇਡੀ ਉਸ ਪਾਸੇ ਵੀ ਤੁਰੇ ਮਤਲਬ ਜਿਹੜੀ ਸਟੇਟ ਗਵਰਨਮੈਂਟ ਹੈ ਸੈਂਟਰ ਦੇ ਨਾਲ ਕੋਲਬਰੇਟ ਕਰ ਰਹੀ ਹੈ 100% ਜੀ 100% ਦੋਵੇਂ ਰਲੇ ਹੋਏ ਆ ਕਿਸਾਨਾਂ ਨੂੰ ਇਹ ਇੱਥੇ ਦੋਵੇਂ ਨਹੀਂ ਤਿੰਨੇ ਹੀ ਰਲੇ ਹੋਏ ਆ ਕੇਂਦਰੀ ਆਰਮੀ ਨਾਲ ਰਲਿਆ ਹੋਇਆ ਕਦੇ ਜਦੋਂ ਕੋਈ ਫੈਸਲਾ ਲਾਗੂ ਕਰਨਾ ਹੁੰਦਾ ਉੱਥੇ ਅੰਦਰ ਕੁੰਡੀ ਮਾਰ ਕੇ ਤਿੰਨੇ ਮਾਨੇ ਹੁੰਦੇ ਆ ਇਹ ਦੋ ਦਿਨ ਆ ਕੇ ਜਾਣ ਕੇ ਦੇ ਕੇ ਚੁੱਪ ਕਰ ਦਿੰਦੇ ਆ ਆਪਣੇ ਨਾਲ ਐਫ ਸੀ ਵਾਲਾ ਡਾਇਰੈਕਟ ਜਿਹੜੀ ਪੇਮੈਂਟ ਵਾਲੀ ਗੱਲ ਸੀ ਹੁਣੇ ਪਿਛਲੇ ਸਾਲ ਤੋਂ ਹੀ ਐਗਰੀ ਕੀਤੇ ਹੋਏ ਔਰ ਹੁਣ ਵੀ ਸਾਡਾ ਵਿੱਤ ਮੰਤਰੀ ਅਤੇ ਹੋਰ ਮੰਤਰੀ ਜਾ ਕੇ ਉੱਥੇ ਚੁੱਪ ਕਰਕੇ ਅੰਦਰ ਮਾਨਾ ਆ ਇੱਥੇ ਕਹਿੰਦੇ ਸੀ ਅਸੀਂ ਵਿਰੋਧ ਕਰਾਂਗੇ ਡਾਇਰੈਕਟ ਪੇਮੈਂਟ ਦਾ ਕਿ ਕਿਸਾਨਾਂ ਨੂੰ ਆਪਣੀ ਮਰਜ਼ੀ ਹੈ ਕਿ ਆੜ੍ਹਤੀ ਦੇ ਤਰਾਈ ਨਵੇਂ ਚੁੱਕ ਕੇ ਦੇਵੇ ਅਤੇ ਜਦੋਂ ਪਿਊਸ਼ ਗੋਇਲ ਨਾਲ ਮੀਟਿੰਗ ਕਰਕੇ ਆਏ ਤਾਂ ਸਾਡੇ ਵਿੱਤ ਮੰਤਰੀ ਸਾਹਿਬ ਕਹਿੰਦੇ ਜੀ ਅਸੀਂ ਬੜੇ ਸੰਤੁਸ਼ਟ ਹਾਂ ਸੰਤੁਸ਼ਟ ਕਿਸ ਗੱਲ ਤੋਂ ਵੀ ਫੈਸਲਾ ਉਹਨਾਂ ਦਾ ਕੇਂਦਰ ਸਰਕਾਰ ਦਾ ਲਾਗੂ ਹੋ ਗਿਆ ਅਤੇ ਜਦੋਂ ਪੰਜਾਬ ਆਏ ਤਾਂ ਫਿਰ ਕਹਿੰਦੇ ਜੀ ਧੱਕਾ ਹੋ ਗਿਆ ਇਸ ਕਰਕੇ ਸਾਰੇ ਰਲੇ ਕਿਵੇਂ ਸਰ ਪੰਜਾਬ ਸਰਕਾਰ ਵੱਲੋਂ ਗਾਈਡਲਾਈਨ ਜਿਹੜੀ ਨਵੀਆਂ ਜਾਰੀ ਕੀਤੀਆਂ ਕਰੋਨਾ ਨੂੰ ਲੈ ਕੇ ਕਿਵੇਂ ਦੇਖ ਲਓ ਕਾਫੀ ਲੋਕਾਂ ਦੇ ਵਿੱਚ ਸਵਾਲ ਵੀ ਉੱਠੇ ਸੀ ਲੈ ਕੇ ਜੀ ਦੇਖੋ ਗੱਲ ਇਹ ਹੈ ਕਿ ਕਰੋਨਾ ਦੀ ਜਿਹੜੀ ਮੈਨੇਜਮੈਂਟ ਹੈ ਸ਼ੁਰੂ ਤੋਂ ਹੀ ਸਵਾਲਾਂ ਦੇ ਘੇਰੇ ਚਾਹੇ ਗਵਰਨਮੈਂਟ ਆਫ ਇੰਡੀਆ ਦੀ ਸੀਗੀ ਚਾਹੇ ਸਟੇਟ ਗਵਰਨਮੈਂਟਾਂ ਦੀ ਸੀਗੀ ਇਹਨਾਂ ਗਵਰਨਮੈਂਟਾਂ ਨੇ ਆਪਣੀਆਂ ਕਮਜ਼ੋਰੀਆਂ ਨੂੰ ਕਰੋਨਾ ਦੇ ਵਿੱਚ ਛੁਪਾਉਣ ਦਾ ਜਿਹੜਾ ਇੱਕ ਬੜਾ ਵਧੀਆ ਹੱਥਕੰਡਾ ਲੱਭਿਆ ਵੀ ਲੋਕਾਂ ਦੇ ਰਾਈਟ ਜੇ ਕਰ ਕਰਨੇ ਹੋਣ ਤਾਂ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਕਰੋਨਾ ਦੇ ਆੜ ਦੇ ਵਿੱਚ ਉਹਨਾਂ ਦੇ ਰਾਈਟਸ ਨੂੰ ਕਰ ਦਿਓ ਜਦੋਂ ਪਹਿਲਾ ਲਾਕਡਾਊਨ ਜਿਹੜਾ 7 ਦਿਨ ਤੋਂ ਵੱਧ ਲੱਗਿਆ ਸੀ ਉਹਨੇ ਸਾਬਤ ਕਰ ਦਿੱਤਾ ਕਿ ਇਕੱਲਾ ਲਾਕਡਾਊਨ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਹੁਣ ਫਿਰ ਤੁਸੀਂ ਲੋਕਾਂ ਦੀ ਆਰਥਿਕਤਾ ਨੂੰ ਤਬਾਹ ਕਰਨ ਵਾਲੇ ਪਾਸੇ ਤੋਂ ਉਤਰੋ ਕੀ ਲੌਜਿਕ ਹੈ ਨਾਈਟ ਕਰਫਿਊ ਦਾ ਮੈਂ ਪੁੱਛਣਾ ਚਾਹੁੰਦਾ ਜਿਹੜਾ ਮਰਜ਼ੀ ਮੁੱਖ ਮੰਤਰੀ ਮੇਰੇ ਨਾਲ ਬਹਿਸ ਕਰ ਲਓ ਲੌਜਿਕ ਕੀ ਹੈ ਵੀਕਐਂਡ ਦਾ ਆ ਜਿਹੜੀ ਪੈਨਿਕ ਕ੍ਰੀਏਟ ਕੀਤੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਲਾਕਡਾਊਨ ਲਾ ਕੇ ਦਿੱਲੀ ਨੇ ਆ ਦੇਖੋ ਹੁਣ ਲੱਖਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਜਿਹੜੇ ਆ ਫਿਰ ਪਲਾਨ ਕਰਨ ਲੱਗੇ ਕਿ ਇਹਦੇ ਨਾਲ ਕਰੋਨਾ ਨਹੀਂ ਵਧੇਗਾ ਉਹਨਾਂ ਦੀ ਆਰਥਿਕਤਾ ਤੁਸੀਂ ਤਬਾਹ ਕਰੀ ਜਾਂਦੇ ਜਿਹੜੀ ਲੋੜ ਸੀ ਹਸਪਤਾਲਾਂ ਦੇ ਉੱਤੇ ਆਕਸੀਜਨ ਦੇ ਉੱਤੇ ਕੰਸਨਟ੍ਰੇਟ ਕਰਨ ਦੀ ਕਿਉਂ ਆਕਸੀਜਨ ਦੀ ਘਾਟ ਹੋਣੀ ਸ਼ੁਰੂ ਹੋਈ ਹੈ ਇਹਨਾਂ ਨੇ ਕਿਉਂ ਨਹੀਂ ਪਲੈਨਿੰਗ ਕੀਤੀ ਇਹਨਾਂ ਦਾ ਕੰਮ ਨਹੀਂ ਸੀ ਟਰਸਰੀ ਕੇਅਰ ਹਸਪਤਾਲਾਂ ਦੀ ਬੈਟਰ ਹੋਵੇ ਕਿ ਜਿਹੜੇ 2% ਪੇਸ਼ੈਂਟ ਗੰਭੀਰ ਹੁੰਦੇ ਆ ਉਹਨਾਂ ਦਾ ਇਲਾਜ ਚੰਗੀ ਤਰ੍ਹਾਂ ਹੋਵੇ ਹੈ ਕਿਤੇ ਪ੍ਰਬੰਧ ਕਿਤੇ ਵੀ ਜਦੋਂ ਮਾੜੇ ਜਿਹੇ ਕੇਸ ਵੱਧਦੇ ਆ ਸਾਨੂੰ ਟੈਲੀਫੋਨ 50 ਸਾਲ ਕੱਲੇ ਪੈਂਦੇ ਵੀ ਯਾਰ ਬੈਡ ਦੇ ਇਲਾਜ ਦਾ ਕੋਈ ਪ੍ਰਬੰਧ ਵਾਲੇ ਪਾਸੇ ਤੁਸੀਂ ਧਿਆਨ ਨਹੀਂ ਦਿੱਤਾ ਆਕਸੀਜਨ ਵਾਲੇ ਪਾਸੇ ਪ੍ਰਬੰਧ ਆ ਤੁਸੀਂ ਕੋਈ ਜਿਹੜਾ ਤੁਹਾਡਾ ਬਣਦਾ ਸੀ ਉਹ ਧਿਆਨ ਨਹੀਂ ਕੀਤਾ ਅਤੇ ਸਾਰਾ ਜ਼ੋਰ ਕਿਹੜੇ ਤੋਂ ਲੈਂਦਾ ਆਹ ਦੁਕਾਨ ਬੰਦ ਕਰਾ ਦਿਓ ਆਹ ਦੁਕਾਨ ਖੋਲ੍ਹ ਦਿਓ ਆਹ ਦੁਕਾਨ ਬੰਦ ਕਰ ਦਿਓ ਇਹਦੇ ਨਾਲ ਕੀ ਫਰਕ ਪਊਗਾ ਵੈਕਸੀਨੇਸ਼ਨ ਤੁਹਾਡੀ ਕੱਲ੍ਹ ਹੈਲਥ ਮਿਨਿਸਟਰ ਦਾ ਬਿਆਨ ਸੀ ਕਿ ਇੱਕ ਦਿਨ ਦੀ ਰਹਿ ਗਈ ਕਿਉਂ ਨਹੀਂ ਵੈਕਸੀਨੇਸ਼ਨ ਦਾ ਉੱਤੇ ਧਿਆਨ ਦਿੱਤਾ ਗਿਆ ਜੇ ਰਸ਼ੀਆ ਦੇ ਨਾਲ ਸਮਝੌਤਾ ਕਰਨਾ ਸੀ ਵੈਕਸੀਨ ਦਾ ਤਾਂ ਪਹਿਲਾਂ ਕਿਉਂ ਨਹੀਂ ਕੀਤਾ ਇੰਨੇ ਮਹੀਨੇ ਹੋ ਗਏ ਰਸ਼ੀਆ ਸਾਰਾ ਲਾ ਕੇ ਵਿਹਲਾ ਹੋ ਗਿਆ ਤੁਸੀਂ ਇਸੇ ਈਗੋ 'ਚ ਰਹੇ ਕਿ ਅਸੀਂ ਆਪਣਾ ਬਣਾਵਾਂਗੇ ਅਤੇ ਆਪਣਾ ਕਰਾਂਗੇ ਬਿਮਾਰੀ ਦੇ ਵਿੱਚ ਜਿੱਥੋਂ ਟੀਕਾ ਮਿਲਦਾ ਹੋਵੇ ਲੈ ਕੇ ਲੋੜਦੇ ਨਾ ਵੈਕਸੀਨੇਸ਼ਨ 'ਤੇ ਧਿਆਨ ਨਾ ਹਸਪਤਾਲਾਂ ਦੇ ਵਿੱਚ ਆਪਣੀ ਆਕਸੀਜਨ ਪੂਰੀ ਕਰਨ 'ਤੇ ਧਿਆਨ ਨਾ ਸਟਾਫ ਨੂੰ ਪ੍ਰੋਪਰ ਟ੍ਰੇਨਿੰਗ ਦੇਣ 'ਤੇ ਧਿਆਨ ਨਾ ਸਟਾਫ ਦੀ ਸੁਰੱਖਿਆ ਦੇ ਉੱਤੇ ਧਿਆਨ ਨਾ ਟਰਸਰੀ ਕੇਅਰ ਦੇ ਉੱਤੇ ਧਿਆਨ ਅਤੇ ਦੱਸੋ ਕਰੋਨਾ ਕਿਤੇ ਕਰਨ ਤੋੜੂਗੀ ਬਹੁਤ ਵੱਡਾ ਇਸ਼ੂ ਹੈ ਜਿਹੜਾ ਰੈਮਡੈਸਿਵਿਰ ਜਿਹੜਾ ਇੰਜੈਕਸ਼ਨ ਹੈਗਾ ਉਹਨੂੰ ਲੈ ਕੇ ਬੜੇ ਵੱਡੇ ਸਵਾਲ ਹੈ ਕਿਉਂਕਿ ਪ੍ਰਾਈਵੇਟ ਜਿਹੜੀ ਮੈਡੀਕਲ ਸਟੋਰਾਂ ਦੇ ਉੱਤੇ ਤਾਂ ਉਹ ਅਵੇਲੇਬਲ ਹੈ ਹੀ ਨਹੀਂ ਸਰਕਾਰ ਦੇ ਕੋਲ ਵੀ ਉਹ ਇੰਜੈਕਸ਼ਨ ਅਵੇਲੇਬਲ ਨਹੀਂ ਹੈ ਪ੍ਰਾਈਵੇਟ ਹੋਸਪਿਟਲ ਵੀ ਸਾਰੇ ਉਹ ਲਿਖ ਰਹੇ ਨੇ ਵੀ ਇਹ ਇੰਜੈਕਸ਼ਨ ਜ਼ਰੂਰੀ ਤਾਂ ਉਹਨੂੰ ਲੈ ਕੇ ਜਿਹੜੀ ਲੁੱਟ ਮਚਾਈ ਹੋ ਰਹੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਸਰਕਾਰ ਕਿੰਨੀ ਮੈਂ ਇਹ ਕਹਿੰਦਾ ਵੀ ਜਿੰਨਾ ਚੀਜ਼ਾਂ 'ਤੇ ਗਵਰਨਮੈਂਟ ਨੂੰ ਧਿਆਨ ਕਰਨਾ ਚਾਹੀਦਾ ਸੀ ਐਂਟੀ ਵਾਇਰਲ ਡਰੱਗ ਜਿਹੜੀਆਂ ਇਹਦੀ ਪ੍ਰੋਡਕਸ਼ਨ ਦੇ ਉੱਤੇ ਧਿਆਨ ਦੇਣ ਦੀ ਲੋੜ ਸੀ ਨਹੀਂ ਦਿੱਤਾ ਗਿਆ ਹੁਣ ਵੈਕਸੀਨੇਸ਼ਨ ਦੀ ਪ੍ਰੋਡਕਸ਼ਨ ਦੇ ਉੱਤੇ ਪ੍ਰੋਪਰਲੀ ਫੋਕਸ ਹੋਣਾ ਚਾਹੀਦਾ ਸੀ ਹੋਰ ਜਿੱਥੋਂ ਜਿੱਥੋਂ ਵੈਕਸੀਨ ਮਿਲਦਾ ਸੀ ਲੈਣਾ ਚਾਹੀਦਾ ਸੀ ਨਹੀਂ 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 ਕੀਤਾ ਗਿਆ ਆਕਸੀਜਨ ਦੇਖੋ ਜਿਹੜਾ ਹੈਗਾ ਇੱਕ ਵਾਰੀ ਉਦੋਂ ਖਬਰਾਂ ਲੱਗੀਆਂ ਸੀ ਕਿ ਆਕਸੀਜਨ ਦੇ ਇੰਨੇ ਪਲਾਂਟ ਲਾ ਰਹੇ ਹਾਂ ਹੁਣ ਕਹਿੰਦੇ ਜੀ ਕੇਂਦਰ ਮਨਜ਼ੂਰੀ ਨਹੀਂ ਦਿੰਦਾ ਇਹ ਨਹੀਂ ਦਿੰਦਾ ਇਹਨਾਂ ਗੱਲਾਂ 'ਤੇ ਵੀ ਮਨਜ਼ੂਰੀਆਂ ਦੇ ਆ ਕੇ ਗੱਲ ਅਟਕੂ ਜੇ ਆਕਸੀਜਨ ਪਲਾਂਟਾਂ ਵਾਸਤੇ ਵੀ ਇਸ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਵੀ ਮਨਜ਼ੂਰੀਆਂ 'ਤੇ ਆ ਕੇ ਗੱਲਾਂ ਅਟਕਣੀਆਂ ਇਹ ਤਾਂ ਟੰਗ ਦੇਣੇ ਚਾਹੀਦੇ ਸਾਰੇ ਕੁੱਝ ਨੇ ਮੈਂ ਮਨਜ਼ੂਰੀਆਂ ਰੋਕਣ ਵਾਲੇ 'ਤੇ ਕਰਨਾ ਕਿਸਾਨਾਂ ਦਾ ਆਰੋਪ ਹੈ ਕਿ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੰਗਾਲ ਵਿੱਚ ਲੱਖਾਂ ਦੀ ਰੈਲੀ ਨੂੰ ਸੰਬੋਧਨ ਕਰਨ ਤੋਂ ਬਾਅਦ ਸ਼ਾਮ ਨੂੰ ਦੇਸ਼ ਦੇ ਵੱਖ ਵੱਖ ਸੂਬਿਆਂ ਦੇ ਮੁੱਖ ਮੰਤਰੀ ਨੂੰ ਸਮਝਾਉਂਦੇ ਕਿ ਸੋਸ਼ਲ ਡਿਸਟੈਂਸਿੰਗ ਤੋਂ ਦੂਰੀ ਰੱਖੋ ਕਿਸਾਨਾਂ ਦਾ ਇਸ ਗੱਲ ਦੀ ਆਰੋਪ ਹੈ ਕਿ ਸਾਡੇ ਧਰਨੇ ਚੁਕਾਣੇ ਡਰਾਮਾ ਹੋ ਰਿਹਾ ਤੁਸੀਂ ਕਿੱਦਾਂ ਦੇ ਦੇਖੋ ਗੱਲ ਇਹ ਹੈ ਕਿ ਬੰਗਾਲ ਦੀ ਇਲੈਕਸ਼ਨ 8 ਪੇਜ 'ਚ ਕਰਾਈ ਗਈ ਜਗੋਤਾ ਜੀ ਬੈਠੇ ਆ ਬੜਾ ਲੰਬੇ ਸਮੇਂ ਤੋਂ ਕਵਰ ਕਰਦੇ ਆ ਸਾਡੇ ਬਾਕੀ ਸਾਥੀ ਬੈਠੇ ਆ ਸਾਰੇ ਦੇਸ਼ ਦੀ ਪਾਰਲੀਮੈਂਟ ਇਲੈਕਸ਼ਨ ਇੱਕ ਫੇਜ਼ 'ਚ ਵੀ ਹੁੰਦੀ ਸੀ ਦੋ ਫੇਜ਼ 'ਚ ਵੀ ਹੁੰਦੀ ਸੀ ਇੱਕ ਸਟੇਟ ਦੀ ਇਲੈਕਸ਼ਨ ਤੁਸੀਂ 8 ਪੇਜ 'ਚ ਕਰਾ ਰਹੇ ਹੋ ਵੱਧ ਤੋਂ ਵੱਧ ਰੈਲੀਆਂ ਕਰ ਲਓ
ਅਤੇ ਬੀਜੇਪੀ ਨੂੰ ਜਿੰਨਾ ਟਾਈਮ ਮਿਲੇ ਉਨਾ ਜ਼ਰੂਰੀ ਹੈ ਮੱਤ ਵਿੱਚ ਤੁਸੀਂ ਕਰਾ ਲਓ। ਪੰਜਾਬ ਦਾ ਇੱਥੇ ਸਾਰਿਆਂ ਨੇ ਕਿਹਾ ਸੀ ਕਿ ਲੋਕਲ ਗਵਰਨਮੈਂਟ ਦੀ ਇਲੈਕਸ਼ਨ ਹਾਲੇ ਰਹਿਣ ਦਿਓ, ਉਹਨਾਂ ਕੰਟਰੋਲ ਹੋ ਗਿਆ, ਹੋਰ ਬੈਟਰ ਹੋਣ ਦਿਓ, ਨਾ ਕਾਹਲੀ ਕਰੋ। ਇਹਨਾਂ ਨੇ ਧੱਕੇ ਨਾਲ ਪੰਜਾਬ ਦੀ ਇਲੈਕਸ਼ਨ ਕਰਵਾਈ। 15 ਦਿਨ ਪਹਿਲਾਂ ਦਿੱਲੀ ਦੀ ਸਰਕਾਰ ਨੇ ਦਿੱਲੀ ਗੁਰਦੁਆਰਾ ਚੋਣਾਂ ਦਾ ਧੱਕੇ ਨਾਲ ਆਰਡਰ ਕੀਤਾ। ਮਨਿਸਟਰ ਨੇ ਖੁਦ ਆਰਡਰ ਕੀਤਾ ਕਿ ਇਲੈਕਸ਼ਨ ਹੋਣੀ ਚਾਹੀਦੀ, 25 ਤਰੀਕ ਇਲੈਕਸ਼ਨ ਦੀ ਫਿਕਸ ਕੀਤੀ। ਇਹ ਜਿਹੜਾ ਸਭ ਤੋਂ ਵਿਜ਼ਨਰੀ ਲੀਡਰ ਦੇਸ਼ ਦਾ ਕੇਜਰੀਵਾਲ ਸਮਝਦਾ, ਇਹਨੂੰ 15 ਦਿਨ ਦੇ ਪਹਿਲਾਂ ਨਹੀਂ ਸੀ ਪਤਾ ਕਿ ਹਾਲਤ ਕੀ ਹੈ। 25 ਨੂੰ ਇਲੈਕਸ਼ਨ ਸੀ ਅਤੇ ਵਿੱਚ ਹੁਣ ਕਰਫਿਊ ਲੱਗ ਗਿਆ। ਤੁਸੀਂ ਦੱਸੋ ਨਾ ਇਹਨਾਂ ਦਾ ਲੌਜਿਕ ਕੀ ਹੈ? ਮੈਨੂੰ ਤਾਂ ਸਮਝ ਨਹੀਂ ਲੱਗਦੀ। ਜਿਹੜੇ ਮੁੱਖ ਮੰਤਰੀ ਨੂੰ ਆਪਣਾ ਇੱਕ ਸ਼ਹਿਰ ਦਾ ਹੀ ਨਹੀਂ ਪਤਾ ਵੀ ਮੇਰੀ ਅੱਜ ਕੀ ਸਥਿਤੀ ਹੈ ਬਿਮਾਰੀ ਦੀ, ਮੈਨੂੰ ਇਲੈਕਸ਼ਨਾਂ ਕਰਾਉਣੀਆਂ ਚਾਹੀਦੀਆਂ ਕਿ ਨਹੀਂ ਕਰਾਉਣੀਆਂ ਚਾਹੀਦੀਆਂ, ਅਤੇ ਆਪਣਾ ਤਾਂ ਇਹ ਕੁਛ ਕਰਦੇ ਰਹੇ ਪਏ, ਇਹਨਾਂ ਦਾ ਹਾਲ ਇਹ ਆ। ਉੱਥੇ ਰਾਜਨੀਤਿਕ ਹਿੱਤ ਦੇਖਣੇ, ਜਿੱਦਣ ਲੱਗਿਆ ਕਿ ਅਕਾਲੀ ਦਲ ਨੂੰ ਸਿੰਬਲ ਕੋਰਟ ਨੇ ਦੇ ਦਿੱਤਾ, ਉਦੋਂ ਨੂੰ ਲੱਗਦਾ ਸੀ ਵੀ ਅਕਾਲੀ ਦਲ ਦਾ ਸਿੰਬਲ ਅਸੀਂ ਨਹੀਂ ਦੇਣ ਦੇਣਾ, ਆਪਣਾ ਮੈਂ ਧੜੇ ਜਿਹੜੇ ਗੁਰਦੁਆਰਿਆਂ ਦੇ ਉੱਤੇ ਕਾਬਜ਼ ਕਰਾ ਦੇਣੇ। ਜਿਸ ਦਿਨ ਅਦਾਲਤ ਨੇ ਅਕਾਲੀ ਦਲ ਨੂੰ ਸਿੰਬਲ ਦੇ ਦਿੱਤਾ, ਉਹਨੇ ਤਾਂ ਕਰਫਿਊ ਲੱਗਣ ਲੱਗ। ਇਹ ਮਾੜੀ ਨੀਤੀ ਦੀਆਂ ਨਿਸ਼ਾਨੀਆਂ ਨੂੰ ਦੱਸੋ, ਇਹਦੀ ਐਕਸਪਲੇਨੇਸ਼ਨ ਕੀ ਹੈ? ਝੂਠਾ ਪ੍ਰਚਾਰ ਸਾਰਾ ਦਿਨ ਜਿਹੜੀ ਆ ਟੀਵੀ 'ਤੇ ਆ ਕੇ ਐਡਵਰਟਾਈਜਮੈਂਟ ਦੇ ਕੇ ਕਰੀ ਦਿੰਦੇ। ਰਾਜਨੀਤਿਕ ਪਾਰਟੀਆਂ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਕਰੋਨਾ ਨੂੰ ਬਹਾਨਾ ਬਣਾ ਕੇ ਕਰੋਨਾ ਦਾ ਜਿਹੜਾ ਰਾਜਨੀਤੀਕਰਨ ਜਿਹੜੀਆਂ ਕਰ ਰਹੀਆਂ ਨੇ? ਕਿਉਂਕਿ ਕਰੋਨਾ ਵਾਸਤੇ ਲੋਕਾਂ ਨੂੰ ਮਾਨਸਿਕ ਤੌਰ 'ਤੇ ਤੁਸੀਂ ਤਿਆਰ ਕਰੋ, ਅਵੇਅਰ ਕਰੋ, ਇਹ ਚੰਗੀ ਗੱਲ ਹੈ। ਪਰ ਇੰਨੇ ਸਾਲ ਹੋ ਗਏ ਆ ਹੁਣ ਇਹਨੂੰ ਇਹਦੇ ਨਾਲ ਸਿਸਟਮ ਦੇ ਨਾਲ ਤੁਸੀਂ ਤੁਹਾਨੂੰ ਚੱਲਣਾ ਪੈਣਾ, ਇਹ ਹੱਲ ਨਹੀਂ ਹੈਗੇ। ਤੁਸੀਂ ਇੱਥੇ ਤਾਂ ਪਾਬੰਦੀ ਲਾ ਦਿਓਗੇ ਕਿ 10 ਬੰਦੇ ਨਹੀਂ ਇਕੱਠੇ ਹੋਣੇ, ਬੱਸ 'ਚ 70 ਬੰਦੇ ਚੜ੍ਹਦੇ ਪਏ ਆ। ਹੁਣ ਜਿਹੜੇ ਵਿਚਾਰੇ ਜਾ ਰਹੇ ਆ ਮਾਈਗ੍ਰੈਂਟ ਲੇਬਰ, ਇੱਕ ਇੱਕ ਬੱਸ 'ਚ 100-100 ਬੰਦਾ ਚੜ੍ਹਿਆ। ਜਿਹੜੇ ਹੈਗੇ ਆ ਰੇਲ ਗੱਡੀਆਂ 'ਤੇ, ਉਹਨਾਂ ਦੇ ਦੇਖੋ ਸਾਹ ਨਹੀਂ ਹੁੰਦਾ ਵਿਚਾਰਿਆਂ ਨੂੰ, ਜਿਹਨਾਂ ਦੇ ਛੱਤਾਂ ਦੇ ਉੱਤੇ ਵੀ ਟ੍ਰੇਨਾਂ ਚੜ੍ਹੇ ਹੋਏ ਆ। ਅਤੇ ਇਹ ਮਜ਼ਾਕ ਬਣਵਾਕ ਹੋ ਗਿਆ ਲੋਕਾਂ ਨੂੰ, ਵਾਰ ਵਾਰ ਤੁਸੀਂ ਪੈਨਿਕ ਕ੍ਰੀਏਟ ਕਰਦੇ ਪਏ, ਕੌਣ ਕਰ ਰਿਹਾ? ਸਰਕਾਰਾਂ ਕਰ ਰਹੀਆਂ। ਇਸ ਕਰਕੇ ਜੇ ਇਲੈਕਸ਼ਨਾਂ 'ਤੇ ਤੁਸੀਂ ਆਪ ਨਹੀਂ ਹਟੋਗੇ, ਪ੍ਰਾਈਮ ਮਿਨਿਸਟਰ ਨੇ ਵੀ ਲੀਡ ਕੀਤਾ, ਪ੍ਰਾਈਮ ਮਿਨਿਸਟਰ ਛੱਡ ਨਹੀਂ ਸਕਦੇ ਸੀ ਵੀ ਮੈਂ ਕਰੋਨਾ ਦੇ ਕਰਕੇ ਮੈਂ ਕੰਬੈਨ ਨਹੀਂ ਕਰਾਂ ਅਤੇ ਮੇਰੀ ਲੋਕਲ ਇੰਡੀਸ਼ਨ ਕਰੇਗੀ। ਹੋਮ ਮਿਨਿਸਟਰ ਵੀ ਛੱਡ ਸਕਦਾ ਸੀ ਵੀ ਲੋਕਲ ਲੈਵਲ 'ਤੇ ਕਰਨਗੇ ਵੀ ਮੈਂ ਅਸੀਂ ਨਹੀਂ ਜਾਵਾਂਗੇ, ਤੁਸੀਂ ਆਪਣਾ ਲੋਕਲ ਲੈਵਲ 'ਤੇ ਛੁੱਟੀਆਂ ਰਹਿੰਦੀਆਂ ਕਰਕੇ ਕਰੋ, ਪਰ ਕਿਸੇ ਨੇ ਨਹੀਂ ਛੱਡਿਆ। ਅਤੇ ਇੱਥੇ ਵਿਆਹ ਵਾਲੇ ਨੂੰ ਵਿਚਾਰੇ ਨੂੰ ਜਿਹੜੇ ਸੰਸਕਾਰ 'ਤੇ ਤੁਸੀਂ 20 ਬੰਦੇ ਨਹੀਂ ਇਕੱਠੇ ਹੋਏ, ਸੰਸਕਾਰ ਤਾਂ ਓਪਨ 'ਚ ਹੁੰਦੇ, ਉੱਥੇ ਦੱਸੋ 20 ਬੰਦਿਆਂ ਨੂੰ ਕੀ ਬੰਦਾ ਵੱਡੀ ਦਿੱਕਤ ਹੈ? ਜਿੱਥੇ ਲੋੜ ਹੁੰਦੀ ਹੈ ਵੀ ਸਾਰੀ ਜ਼ਿੰਦਗੀ ਦਾ ਕਿਸੇ ਦਾ ਰਿਸ਼ਤਾ ਹੁੰਦਾ, ਐਡੇ ਐਡੇ ਪਰਿਵਾਰ ਦੇ 20 ਮੈਂਬਰ ਨਹੀਂ ਪੂਰੇ ਹੁੰਦੇ, ਤੁਸੀਂ ਜਾਣ ਬੱਝ ਕੇ ਉਹਨਾਂ ਨੂੰ ਤੰਗ ਕਰਦੇ। ਇੱਕੋ ਅੱਗੇ ਦੁਖੀ ਹੈ ਉਹਨੂੰ ਤੁਸੀਂ ਹੋਰ ਦੁਖੀ ਕਰਦੇ, ਤੂੰ 20 ਤੋਂ ਵੱਧ ਨਹੀਂ ਇਕੱਠੇ ਕਰ ਸਕਦਾ, ਉਹਨੂੰ ਜਿਹੜੇ ਮਰਜ਼ੀ ਬਲੈਕਮੇਲ ਕਰ ਦੇਵੇ। ਇੱਕ ਪਾਸੇ ਵਾਲੇ ਦੀ ਡੈਥ ਹੋਈ ਉਹਨੂੰ ਜਿਹੜੇ ਮਰਜ਼ੀ ਜਾ ਕੇ ਦਬਕੇ ਮਰ ਜਾਵੇ ਵੀ ਤੇਰੇ 20 ਤੋਂ ਵੱਧ ਕਿਉਂ? ਨਾਈਟ ਕਰਫਿਊ 'ਤੇ ਕੀ ਸੈਂਸ ਪਾਉਂਦੇ? ਮੁੱਦਾ ਇਹ ਕਿ ਰਾਤ ਨੂੰ ਕਰਪਸ਼ਨ ਵੱਧ ਗਈ ਹੈ, ਫਿਰ 9:01 ਦੇ ਜੇ ਤੁਹਾਡੀ ਗੱਡੀ ਮਿਲ ਗਈ ਤਾਂ ਮੇਰਾ ਅਧਿਕਾਰ ਬਣ ਗਿਆ ਪੰਜਾਬ ਲਈ, ਨਹੀਂ ਤਾਂ ਫਿਰ ਗੱਡੀ ਖੜੀ ਕਰਦੇ। ਬਾਈਟ ਮੈਂ ਕਿਹਾ ਸ਼ੋਰਟ ਕਰ ਲਈ ਮੰਡੀਆਂ ਦੇ ਭਾਜੀ।